بسم الله الرحمن الرحيم. أعوذ بالله من الشيطان الرجيم. بسم الله الرحمن الرحيم. لقد من الله على المؤمنين إذ بعث فيهم رسولا من أنفسهم. صدق الله مولانا العظيم. چودہ ربیع الاول جو کہ ولادت مصطفیٰ صلی اللہ علیہ وسلم دا ماہ مبارک ہے، 1440 ہجری بمطابق تیئیس نومبر سن 2018 عیسوی سیرت مصطفیٰ، ولادت مصطفیٰ، عظمت مصطفیٰ صلی اللہ تعالی علیہ وآلہ وسلم دے پیارے موضوع دے اتے گزشتہ تو پیوستہ اے تیسرا خطبہ جمعہ ہے. پوری قوم نے، ملک پاکستان دے اہل ایمان نے نبی اکرم صلی اللہ تعالی علیہ وسلم دی ولادت دے اتے اپنی خوشی دا اظہار کیتا ہے. فکر ہر کس بقدر ہمت اوست، ہر بندے دی کوشش اپنی عقل اور فکر اور شعور دے مطابق ہوندی ہے. ایدے وچ کوئی شک نہیں کہ محبت رسول ضرور ہے مگر صحت حاصل نہیں. محبت دے اندر صحت دا ہونا بہت ضروری. محبت اندھی نہیں ہونی چاہی دی بلکہ صاحب بصیرت ہونی چاہی دی. اے تے کلمہ گو نے، عشاقان مصطفیٰ نے، اور میں کیا کرنا کہ پاکستان عاشقان رسول دا دیس ہے. ایتھوں دے لوگ بڑے با حمیت نے، با غیرت نے، عشق مصطفیٰ دے اندر پوری دنیا وچ انہاں دا نمبر ایک ہے. تسی دیکھ لو کہ یورپین ممالک نے مسلماناں دے جذبات نو انگیخت کرن واسطے ساری کائنات تو محترم اور مکرم شخصیت سید کائنات حضرت محمد رسول اللہ صلی اللہ تعالی علیہ وسلم دے مزاحیہ توہین آمیز خاکے اور کارٹون شائع کیتے. مقصد کیا ہے کہ مسلمانوں نو ٹچ کر کے ویکھیے کہ انہاں دے اندر غیرت کتنی، اپنے نبی نال محبت کتنی ہے. اس دے رد عمل اور ریئیکشن دے طور تے 56-57 اسلامی ملکاں وچوں صرف اور صرف احتجاج پاکستان وچ کیوں؟ باقی بھی تے سارے اسلامی ممالک نے، ایتھے مظاہرے ہو رہے نے، ایتھے احتجاج ہو رہے نے، ایتھے جلوس نکل رہے نے، ایتھے جلسے ہو رہے نے، پروٹیسٹ ہو رہا ہے.
कि साडे नबी मोहतरम साडे पीरो मुर्शद साडे रहबर और रहनुमा दी ये तोहीन क्यों की गई है असी बर्दाश्त नहीं कर सकते। मालूम होया कि जेड़ी गैरत और हमीयत और मुहब्बत रसूल अहले पाकिस्तान दे मोमिनीन और मुस्लिमीन दे अंदर है वो दुनिया जहान दे किसे खित्ते दे अंदर नहीं। ए बाहमीयत लोग ने ए आशकाने मुस्तफा ने ए फिदायाने पैगंबर ने सल्लल्लाहु अलैहि वालिही वसल्लम और मेरे नबी नहीं कायनात दे नबी ने दिन ते रात दे नबी ने अल्लाह दी जात दे नबी ने शर्को गरब दे नबी ने अरबो अजम दे नबी ने अरशो फर्श दे नबी ने बहरो बर दे नबी ने असवद अहमर दे नबी ने जंगलो शहर दे नबी ने जेरो जबर दे नबी ने जिन्नो बशर दे नबी ने सल्लल्लाहो अलैहि वसल्लम। जे किसे अन्ने नू नजर नहीं आंदा सूरज ते सूरज दा कोई कसूर नहीं। गर नबीनत बरोज शपरा चशम चश्माए आफताबरा चे गुनास्त। अगर किसे चमगादड़ दियां अखां वाले नू सूरज नजर नहीं आंदा इहदे विच सूरज दा की कसूर है। ओ ते सोना हक दा सिराजे मुनीर बन के आया है बेबदल और बेनजीर बन के आया है बेमिसालो बेमसील बन के आया है और हक दा नुमाइंदा ते वकील बन के आया है बल्कि सदाकत दी सोना दलील बन के आया है सल्लल्लाहो अलैहि वसल्लम। अपने ही नहीं अपने ते प्यार करदे ही करदे ने बेगाने भी मजबूर ने सोने नाल मुहब्बत करन ते बल्कि अजे ते सोना आया ही नहीं मुहब्बत दा पहला इजहार हो रहा है आप दे उशाक आप दे फिदाकार आप दे जान छिड़कन वाले आप दी जियारत वास्ते तड़प रहे ने किन्नी देर पहला 700 साल पहला आप दी विलादत तो असी ते 1400 साल बाद आए हैं ना। मैं 700 साल पहला एक आशके सादक दा तज़करा करना चाहना जो यमन दा रहने वाला है नाम अबू असद हिमयरी है हिमयर कबीले नाल ताल्लक है बेचारा तड़प रहा है और इल्तजामा कर रहे अल्लाह दी बारगाह दे अंदर के या अल्लाह तेरा सोना महबूब कदों आएगा मैं तड़प रहा मैं उसकी ज़ियारत करना चाहना। शहद तो अला अहमद नहू ए शेरे ओदे जज्बात ने शहद तो अला अहमद नहू रसूल मिन अल्लाह वबार न समी ओ की कहिंदा है मैं गवाही देना अहमद सोना जेड़ा अल्लाह दा रसूल है उस अल्लाह दा पैगंबर है जेड़ा रूहां नू पैदा करन वाला है फलाउ मुद्दा उमरी एला उमरे ही लकुन तो वजीर अल्लाह वबनो अम्मी मेरे रब्बा कदे मेनू इन्नी लम्मी जिंदगी दे में मैं सोने दे जमाने नू पा लवां मेरी उम्र सोने दी उम्र तक पहुँच जाए काश उस अहमद सोने नाल मेरिया मुलाकातां हो जान ते मैं उहदा वजीर बन जावां मैं ओदा चाचे दा पुत्र ते वीर बन जावा फलो मुद्दा उमरी एला उमरे ही लकुन तो वजीर अल्लाह वबनो अम्मी सुभान।
ਅਜੇ ਸੋਹਣਾ ਕਾਇਨਾਤ ਚ ਆਇਆ ਨਹੀਂ ਤੇ ਆਸ਼ਕ ਸੋਹਣੇ ਦੀ ਜ਼ਿਆਰਤ ਵਾਸਤੇ ਪਹਿਲਾਂ ਬੇਕਰਾਰ ਨੇ ਤੇ ਤੜਪ ਰਹੇ ਨੇ ਔਰ ਯਹੂਦੀ ਆਪ ਸਰਸਲਮ ਦਾ ਇੰਤਜ਼ਾਰ ਕਰ ਰਹੇ ਨੇ ਔਰ ਦੁਆਵਾਂ ਕਰਦੇ ਨੇ ਅੱਲਾਹੁਮਾ ਬਅਸ ਲਨਾ ਅੱਲਾਹੁਮਾ ਬਅਸ ਲਨਾ ਹਾਜ਼ਰ ਨਬੀਆ ਯਾ ਅੱਲਾ ਸੋਹਣਾ ਨਬੀ ਜਿਹਦੀਆਂ ਸਿੱਠਾਂ ਤਰੀਫਾਂ ਤੋਸੀਫਾਂ ਨਾਤਾਂ ਉਹਦੇ ਆਉਣ ਤੋਂ ਪਹਿਲੇ ਪੜੀਆਂ ਜਾ ਰਹੀਆਂ ਨੇ ਜਿਹਦੇ ਚਰਚੇ ਤੇ ਡੰਕੇ ਪਹਿਲੇ ਹੀ ਵੱਜ ਰਹੇ ਨੇ ਜਿਹਦੀਆਂ ਦੁਆਈਆਂ ਧੁੰਮਾਂ ਤੇ ਤਰੋਈਆਂ ਪਹਿਲੇ ਹੀ ਦਿੱਤੀਆਂ ਜਾ ਰਹੀਆਂ ਨੇ ਜਿਹਦੀਆਂ ਬਸ਼ਾਰਤਾਂ ਤੇ ਦੁਆਵਾਂ ਅੱਲਾ ਦੇ ਨਬੀ ਕਰ ਰਹੇ ਨੇ ਜਿਹਦੀਆਂ ਪੇਸ਼ੀਨ ਗੋਈਆਂ ਪਹਿਲਾਂ ਹੀ ਆ ਰਹੀਆਂ ਨੇ ਆਸਮਾਨੀ ਤੇ ਇਲਹਾਮੀ ਕਿਤਾਬਾਂ ਦੇ ਅੰਦਰ ਜਿਨ੍ਹਾਂ ਦਾ ਤਜ਼ਕਰਾ ਔਸਾਫ਼ੇ ਹਮੀਦਾ ਮਹਾਸਨੇ ਜਲੀਲਾ ਪਹਿਲੇ ਹੀ ਬਿਆਨ ਹੋ ਰਹੇ ਨੇ ਯਾ ਅੱਲਾ ਉਹ ਸਾਡੇ ਵਿੱਚ ਘੱਲ ਦੇ ਇਹ ਕੌਣ ਕਹਿ ਰਹੇ ਨੇ ਯਹੂਦੀ ਅੱਲਾਹੁਮਾ ਅੱਲਾਹੁਮਾ ਬਅਸ ਲਨਾ ਹਾਜ਼ਰ ਨਬੀਓ ਯਹਕੁਮ ਬੈਨਨਾ ਵ ਬੈਨ ਅੰਨਾਸ ਯਸਤਫਤਿਹੂਨ ਬਿਹੀ ਵ ਯੁਨਸਰੂਨ ਬਿਹੀ ਉਹ ਸੋਹਣਾ ਆਵੇ ਤੇ ਸਾਡਾ ਜੱਜ ਬਣ ਜਾਏ ਸਾਡਾ ਕਾਜ਼ੀ ਬਣ ਜਾਏ ਸਾਡਾ ਸਾਲਿਸ ਬਣ ਜਾਏ ਉਹ ਸੋਹਣਾ ਆਵੇ ਸਾਡਾ ਹਕਮ ਬਣ ਜਾਏ ਅਸੀਂ ਉਸ ਸੋਹਣੇ ਦੇ ਫੈਸਲੇ ਕਬੂਲ ਕਰਨ ਨੂੰ ਤਿਆਰ ਹਾਂ ਉਹ ਸੋਹਣਾ ਆਵੇ ਅਦਾਲਤਾਂ ਲਾਵੇ ਸਾਡੇ ਕੇਸ ਸੁਣੇ ਅਸੀਂ ਉਹਦੀ ਗੱਲ ਦੇ ਉੱਤੇ ਤਸਦੀਕ ਦੀ ਮੋਹਰ ਲਾਵਾਂਗੇ ਯਹਕੁਮ ਬੈਨਨਾ ਵ ਬੈਨਨਾ ਉਹ ਸਾਡੇ ਤੇ ਲੋਕਾਂ ਦੇ ਦਰਮਿਆਨ ਆ ਕੇ ਫੈਸਲਾ ਕਰੇ ਔਰ ਯਨਸੁਰੂਨ ਯੁਨਸਰੂਨ ਬਿਹੀ ਯਸਤਫਤਿਹੂਨ ਬਿਹੀ ਉਹ ਸੋਹਣਾ ਆਵੇ ਤੇ ਫਿਰ ਅਸੀਂ ਕਦੀ ਵੀ ਸ਼ਿਕਸਤ ਨਾ ਖਾਈਏ ਉਹ ਸੋਹਣਾ ਆਵੇ ਤੇ ਉਹਦੀ ਵਜ੍ਹਾ ਤੋਂ ਅੱਲਾ ਸਾਡੀ ਜ਼ਰੂਰ ਮਦਦ ਕਰੇਗਾ ਇਹ ਖਾਹਿਸ਼ਾਂ ਨੇ ਯਹੂਦੀਆਂ ਦੀ ਔਰ ਫਿਰ ਜਦੋਂ ਜੰਗ ਹੁੰਦੀ ਬਨੂ ਗਤਫਾਨ ਨਾਲ ਖਾਸ ਤੌਰ 'ਤੇ ਜਦੋਂ ਜੰਗ ਹੋਈ ਹੈ ਯਹੂਦੀਆਂ ਦੀ ਜਦੋਂ ਦੇਖਦੇ ਨਾ ਸਾਡਾ ਪਲੜਾ ਭਾਰੀ ਨਹੀਂ ਸ਼ਿਕਸਤ ਹੋ ਰਹੀ ਹੈ ਸ਼ਿਕਸਤ ਤੋਂ ਰੇਖ ਦਾ ਜਦੋਂ ਵੀ ਮੰਜ਼ਰ ਜਾਂ ਮਰਹਲਾ ਆਉਂਦਾ ਉਸ ਵਕਤ ਉਹ ਦੁਆ ਕੀ ਕਰਦੇ ਅੱਲਾਹੁਮਾ ਇੰਨਾ ਨਸਾ ਲੋਕਾ ਬੇਹੱਕੇ ਬੇਹੱਕੇ ਨਬੀ ਬੇਹੱਕੇ ਨਬੀਏ ਬੇਹੱਕੇ ਮੁਹੰਮਦ ਨਬੀਲ ਉਮਿਲ ਉਮੀ ਲਜ਼ੀ ਵਅਤਨਾ ਅੱਲਾ ਉਸ ਮੁਹੰਮਦ ਕਰੀਮ ਜਿਹੜਾ ਉਮੀ ਨਬੀ ਬਣ ਕੇ ਆਵੇਗਾ ਅਸੀਂ ਉਹ ਤੇਰੇ ਕੋਲੋਂ ਮੰਗਨੇ ਹਾਂ ਉਹਦੇ ਸਦਕੇ ਇਹ ਕਹਿ ਰਹੇ ਯਹੂਦੀ ਕਹਿ ਰਹੇ ਉਹਦੇ ਸਦਕੇ ਜਿਹੜਾ ਸੋਹਣਾ ਆਖਰੀ ਨਬੀ ਬਣ ਕੇ ਆਵੇਗਾ ਉਮੀ ਨਬੀ ਬਣ ਕੇ ਆਵੇਗਾ ਉਹਦੇ ਸਦਕੇ ਅੱਲਾ ਸਾਨੂੰ ਫਤਿਹ ਦੇ ਦੇ ਅੱਲਾਹੁ ਅਕਬਰ ਇਹ ਯਹੂਦੀਆਂ ਦੀ ਖਾਹਿਸ਼ਾਂ ਨੇ ਮਾਲੂਮ ਹੋਇਆ ਆਪ ਦੀ ਆਮਦ ਤੋਂ ਪਹਿਲਾਂ ਉਡੀਕਾਂ ਔਰ ਇੰਤਜ਼ਾਰ ਯਹੂਦੀਆਂ ਨੇ ਵੀ ਬੜਾ ਹੈ ਅੱਲਾਹੁ ਅਕਬਰ ਕਬੀਰਾ ਅੱਲਾ ਜਿਹੜਾ ਤੂੰ ਵਾਅਦਾ ਕੀਤਾ ਵਾਅਦਾ ਨਾ ਆਪਣੇ ਵਾਅਦੇ ਦੇ ਮੁਤਾਬਕ ਉਹ ਮੁਰਸ਼ਦ ਦੇ ਕਾਬਿਲ ਉਹ ਰਹਿਬਰ ਉਹ ਰਹਿਨਮਾ ਉਹ ਮੁਕਤਦਾ ਸਾਡੇ ਵਿੱਚ ਭੇਜ ਦੇ ਅੱਲਾਹੁ ਅਕਬਰ ਬਜ਼ਮੇ ਕੌਨੈਨ ਸਜਾਨੇ ਕੇ ਲੀਏ ਆ ਪਾਏ ਕਹੋ ਸੱਲੱਲਾਹੁ ਇਸ ਕੌਨੈਨ ਦੀ ਮਜਲਸ ਅਤੇ ਮਹਿਫਲ ਦੀ ਜ਼ੀਨਤ ਕੌਣ ਸੋਹਣਾ ਹੈ ਜਿਹੜਾ ਸਾਰੀ ਕਾਇਨਾਤ ਦਾ ਸੈਯਦ ਔਰ ਸਰਵਰ ਹੈ ਬਜ਼ਮ ਕੌਨੈਨ ਸਜਾਨੇ ਕੇ ਲੀਏ ਆਪਾਏ ਸ਼ਮ ਤੌਹੀਦ ਜਲਾਨੇ ਕੇ ਲੀਏ ਆਪਾਏ ਏਕ ਪੈਗਾਮ
जो हर दिल में उजाला कर दे, सारी दुनिया को सुनाने के लिए आप आए। बज़्म कौनैन सजाने के लिए आप आए, और काफले वाले भटक जाए न कई मंजिल से, दूर तक राह दिखाने के लिए आप आए। शम्मा तौहीद जलाने के लिए आप आए, सल्लल्लाहु अलैहि वसल्लम। और चश्मे बेदार को असरार खुदाई बख्शे, और सोने वालों को जगाने के लिए आप आए। अल्लाह ने सानू ओ सोना पैगंबर अता फरमाया है जिस दी पूरी कायनात दे अंदर नजीरी कोई नहीं। ए मैं ही नहीं कहिंदा, कायनात दा खालिक ओ मालिक कह रहा है। नबियां कोलों भी पुख्ता वादा लै रहा है, ओ नबियो ओ मेरे पैगंबर ओ जग दे रहबर ते रहनुमा कहलाने वालो, जदों मेरा खासुल खास जेड़ा कायनात दा मक्खन ते नचोड़े, जेड़ा लुबे लुबावे मेरा हुस्न इंतखाबे, ओ नबियो जेड़ा तुहाडा सारिआं दा सैयद ते खाजा ते सरदार ए, और तुहाडे सारिआं विचों लाजवाब ए, ओ सोहणा जदों आ जाए ओदियां जुतियां विच बह जाना है। अपनियां सर्वी सरवरियां सरदारियां जैलदारियां छैलदारियां नंबरदारियां अपनियां इमामतां क्यादतां सियादतां लीडरियां सारियां भुल जानियां ने, मेरे नबी सोने दा गुलाम बन के पिछे टुर पैना है। अल्लाहु अकबर। ए नबियां कोलों ऐद कौन लै रहा है? ये है मिसाक, पुख्ता वादा। किन्ना कोलों? पैगंबरां कोलों अल्लाह लै रहा है। तुहाडियां सरदारियां ओनी तक ने जदों तक मेरा अहमद सोना ना आवे, मेरा मुहम्मद सोना ना आवे, मेरा महबूबे खास ना आवे। तुसी भी मेरे खास हो पर ओ खासाए खासाने रसुल्ले, ओ मौलाए कुल्ले, ओ दानाए सुबुल्ले। ओ दे उते आके सारियां सरवरियां मुक जांदियां ने। सुभान अल्लाह। सईदा आमना कहदियां ने जदों सोना मेरे रहमे मुबारक दे अंदर शिफ्ट होया, यानी अल्लाह ते अल्लाह ने मेरे ते करम नवाजियां कर दितियां, और असी पंजाबी विच कहने पैर भारा हो गया। अल्लाह अकबर। अल्लाह रहमतां कर दितियां, सारे जहाना दी रहमत किथे आ गई मादरे रहम दे अंदर। फरमादियां ने फिर मैनू अजीब किस्म दियां शादमानियां फरहतां ते खुशियां हासिल हो जांदियां ने। हा कला वकद हमलत उम्मुल हबीब बिही लैसा फी हमलिहा करबुन वला ज़ररुन। जिमें आम औरतों नूं हालते हमल दे अंदर उम्मीदवारी दे अंदर बड़ियां टीसां उठदियां ने, करब हुंदा है, बेचैनियां हुंदियां ने, बेकरारियां हुंदियां ने। फरमांदियां ने सईदा आमना उम्मुल हबीब, फरमांदियां ने जदों सोना मेरे वजूद शिफ्ट हो गया मैनू अजीब ही खुशियां मिल गईयां ने, किसे किस्म दी बेकरारी नहीं। वरना कुरान की कहिंदा है वहनन अला वहनिन,
ਇਹ ਹਮਲ ਦਾ ਜ਼ਮਾਨਾ ਔਰਤ ਵਾਸਤੇ ਇਤਨਾ ਬੇਕਰਾਰੀ ਬੇਚੈਨੀ ਦਾ ਜ਼ਮਾਨਾ ਹੈ। ਵਿਚਾਰੀ ਉੱਠਦੀ ਏ ਬੈਠਦੀ ਏ, ਟੀਸਾਂ ਉੱਠਦੀਆਂ ਨੇ, ਤਕਲੀਫਾਂ ਹੁੰਦੀਆਂ ਨੇ, ਮਗਰ ਇਹ ਸੋਹਣਾ ਆਇਆ ਏ, ਇਹ ਰਹਿਮਤ ਦਾ ਮਜਮੂਆ ਪੈਗੰਬਰ ਆਇਆ ਹੈ, ਇਹ ਕੌਨੈਨ ਦੀ ਬਰਕਤ ਬਣ ਕੇ ਆਇਆ ਹੈ, ਇਹ ਕੌਨੈਨ ਦਾ ਸਰਵਰ ਬਣ ਕੇ ਆਇਆ ਹੈ, ਇਹ ਅੱਲਾਹ ਦਾ ਦਿਲਬਰ ਬਣ ਕੇ ਆਇਆ ਸੱਲੱਲਾਹੋ ਅਲੈਹ ਵਸੱਲਮ। ਫਰਮਾਉਂਦੀਆਂ ਨੇ ਮੈਨੂੰ ਤਾਂ ਅਜੀਬ ਬਸ਼ਾਸ਼ਤ, ਫਰਹਤ, ਨਸ਼ਾਤ, ਖੁਸ਼ੀ, ਮੁਸਰਤ, ਸ਼ਾਦਮਾਨੀ ਔਰ ਅਜੀਬ ਕਿਸਮ ਦੀ ਰਾਹਤ ਮਹਿਸੂਸ ਹੋ ਰਹੀ ਹੈ। ਅੱਲਾਹੁ ਅਕਬਰ। ਫਰਮਾਉਂਦੀਆਂ ਨੇ ਮੈਨੂੰ ਤਾਂ ਖਾਬਾਂ ਵੀ ਬੜੀਆਂ ਸੋਹਣੀਆਂ ਆਉਂਦੀਆਂ ਨੇ, ਅਤੇ ਜਿਹੜੀ ਖਾਬ ਆਉਂਦੀ ਏ ਉਹ ਸੱਚੀ ਆਉਂਦੀ ਏ, ਝੂਠੀ ਆਉਂਦੀ ਨਹੀਂ। ਔਰ ਇਹ ਵੀ ਆਪਦੀ ਵਾਲਦਾ ਮੁਕਰਮਾ ਨੇ ਕਿਹਾ, ਇਹਨਾਂ ਦਿਨਾਂ ਦੇ ਅੰਦਰ ਜਦੋਂ ਸੋਨਾ ਮੇਰੇ ਪੇਟ ਦੇ ਅੰਦਰ ਪਰਵਰਿਸ਼ ਪਾ ਰਿਹਾ ਹੈ, ਅਜੀਬ ਕੈਫੀਅਤ ਹੈ, ਮੈਨੂੰ ਖਾਬ ਦੇ ਅੰਦਰ ਮਾਲੂਮ ਹੋਇਆ ਮੇਰੇ ਜਿਸਮ ਵਿੱਚੋਂ ਇੱਕ ਨੂਰ ਨਿਕਲਿਆ ਏ, ਜਿਹਦੇ ਨਾਲ ਮੇਰੀ ਕੋਠੜੀ ਰੋਸ਼ਨ ਹੋ ਗਈ ਏ। ਕੋਠੜੀ ਤੇ ਮੱਕੇ ਦੇ ਵਿੱਚ ਆਪ ਫਰਮਾਉਂਦੀਆਂ ਨੇ ਮੈਨੂੰ ਉਸ ਰੋਸ਼ਨੀ ਦੇ ਅੰਦਰ ਸ਼ਾਮ ਦੇ ਸ਼ਹਿਰ ਮਦਾਇਨ ਦੇ ਮਹੱਲਾਤ ਨਜ਼ਰ ਆ ਗਏ ਨੇ। ਅੱਲਾਹੁ ਅਕਬਰ ਕਬੀਰਾ। ਅਜੀਬ ਇਤਫਾਕ ਹੈ, ਇੱਕ ਯਹੂਦੀ ਤਜਾਰਤ ਦੇ ਸਿਲਸਿਲੇ ਵਿੱਚ ਮੱਕੇ ਆਇਆ ਹੋਇਆ, ਇੱਕ ਦਿਨ ਸੁਬਾਹ ਉੱਠਿਆ ਔਰ ਆਲੇ ਦੁਆਲੇ ਕੋਲੋਂ ਪੁੱਛਣ ਲੱਗਾ, ਅੱਜ ਕੋਈ ਬੱਚਾ ਪੈਦਾ ਹੋਇਆ? ਉਹਨਾਂ ਆਖਿਆ ਹਾਂਜੀ, ਹਾਸ਼ਮੀਆਂ ਦੇ ਘਰ ਪੈਦਾ ਹੋਇਆ। ਉਹਨੇ ਦੂਸਰਾ ਸਵਾਲ ਕੀਤਾ, ਇਸ ਪੈਦਾ ਹੋਣ ਵਾਲੇ ਬੱਚੇ ਦਾ ਬਾਪ ਜਿਉਂਦਾ ਏ? ਉਹਨਾਂ ਆਖਿਆ ਨਹੀਂ ਜੀ, ਇਹ ਅਬਦੁਲ ਮੁਤਲਬ ਦੇ ਮਰਹੂਮ ਬੇਟੇ ਅਬਦੁੱਲਾ ਦੇ ਘਰ ਪੈਦਾ ਹੋਇਆ ਹੈ, ਅਬਦੁੱਲਾ ਫੌਤ ਹੋ ਗਿਆ ਹੈ, ਚੰਦ ਮਹੀਨੇ ਹੋਏ ਨੇ। ਅੱਲਾਹੁ ਅਕਬਰ। ਕਹਿੰਦਾ ਮੈਨੂੰ ਬੱਚਾ ਦਿਖਾਓ ਨਾ। ਮੇਰੇ ਮੁਸਤਫਾ ਦੇ ਘਰ ਤਸ਼ਰੀਫ ਲੈ ਗਏ, ਕੁਛ ਲੋਕ ਇਸ ਯਹੂਦੀ ਨੂੰ ਲੈ ਗਏ ਜੀ, ਇਹ ਬੱਚਾ ਵੇਖਣਾ ਚਾਹੁੰਦਾ ਹੈ ਜਿਸ ਦਾ ਨਾਮ ਮੁਹੰਮਦ ਹੈ। ਆਪ ਸੱਲਮ ਨੂੰ ਉਠਾ ਕੇ ਬਾਹਰ ਲਿਆਇਆ ਗਿਆ ਉਹਨੂੰ ਦਿਖਾਉਣ ਵਾਸਤੇ। ਉਹਨੇ ਆਪਦਾ ਪੁਰ ਤਨਵੀਰ ਵਜ਼ੁਹਾ ਵਾਲਾ ਚਿਹਰਾ ਵੇਖਿਆ ਹੈ, ਫਿਰ ਕਹਿੰਦਾ ਹੈ ਜ਼ਰਾ ਮੈਨੂੰ ਪਿੱਛੋਂ ਦਿਖਾਓ ਨਾ। ਕੱਪੜਾ ਹਟਾ ਕੇ ਗਰਦਨ ਵੇਖੀ ਅਤੇ ਉੱਥੇ ਮੋਹਰੇ ਨਬੂਵਤ ਨਜ਼ਰ ਆਈ। ਉਹ ਚੀਖ ਮਾਰ ਕੇ ਕਹਿੰਦਾ ਵਈ ਲੁੱਲੇ ਬਣੀ ਸਰਾਈ, ਓਏ ਬਰਬਾਦ ਹੋ ਗਏ ਇਸਰਾਈਲੀ, ਬੇੜਾ ਗਰਕ ਹੋ ਗਿਆ ਇਸਰਾਈਲੀਆਂ ਦਾ। ਕਦ ਖਾਰਜਤ ਮਿਨਹਨ ਨਬੂਵਾ, ਅੱਜ ਨਬੂਵਤ ਉਹਨਾਂ ਵਿੱਚੋਂ ਨਿਕਲ ਗਈ ਹੈ। ਅੱਲਾਹੁ ਅਕਬਰ। ਵੈਲੁਲੇ ਬਨੀ ਇਸਰਾਈਲ, ਕਦ ਖਾਰਜਤ ਮਿਨਹਨ ਨਬੂਵਾ, ਜ਼ਾਲਿਕਾ ਫਜ਼ਲੁਲਾਹ ਯੂਤੀਹ ਮੈਂ ਯਸ਼ਾ, ਇਹ ਅੱਲਾਹ ਦਾ ਫਜ਼ਲ ਏ ਜਿਹਦੇ 'ਤੇ ਚਾਹੇ ਕਰਦੇ। ਜ਼ਾਲਿਕਾ ਹੁਵਲ ਫੌਜ਼ੁਲ ਅਜ਼ੀਮ। ਅੱਲਾਹ ਜਿਹਨੂੰ ਚਾਹੇ ਨਬੀ ਬਣਾ ਲਏ। ਅੱਲਾਹੁ ਯਜਾਲੋ, ਅੱਲਾਹ ਹੈਸੋ ਯਜਾਲੋ ਰਿਸਾਲਤਾ, ਜਿੱਥੇ ਚਾਹੇ ਉੱਥੇ ਰਸਾਲਤ ਰੱਖ ਦੇ। ਅੱਲਾਹੁ ਅਕਬਰ। ਚਾਹੇ ਤੇ ਬੱਕਰੀਆਂ ਦੇ ਛੇੜੂ ਦਾਵੂਦ ਨੂੰ ਨਬੀ ਬਣਾ ਲੈ ਜੀ, ਤੇ ਫਿਰ ਕਿਤਾਬ ਜ਼ਬੂਰ ਉਤਾਰ ਦੇਵੇ। ਚਾਹੇ ਇੱਕ ਚਮ ਰੰਗ ਦੇ ਬੇਟੇ ਨੂੰ ਜਿਹਦਾ ਨਾਂ ਸ਼ਾਵਲ ਏ, ਸ਼ਾਵਲ ਬਿਨ ਕੈਸ, ਉਸਨੂੰ ਵਕਤ ਦਾ ਬਾਦਸ਼ਾਹ ਬਣਾ ਦੇ ਔਰ ਉਸਨੂੰ ਤਾਲੂਤ ਕਿਹਾ ਜਾਏ। ਔਰ ਤਾਲੂਤ ਦਾ ਤਜ਼ਕਰਾ ਕੁਰਾਨ 'ਚ ਆ ਰਿਹਾ ਹੈ, ਸੂਰਹ ਬਕਰਾ ਦੇ ਅੰਦਰ। ਅੱਲਾਹੁ ਅਕਬਰ। ਚਾਹੇ ਤੇ ਕਿਸੇ ਬਾਦਸ਼ਾਹ ਨੂੰ ਮਾਛੀਆਂ ਦਾ ਗੁਲਾਮ ਬਣਾ ਦੇ ਜੀ, ਮੁਲਾਜ਼ਮਤ ਤੇ ਨੌਕਰੀ ਤੇ ਮੁਕਰਰ ਕਰ ਦੇ, ਕਿਹਦੀ ਮਰਜ਼ੀ ਹੈ। ਜੇ ਚਾਹੇ ਦੇਸੋਂ ਪਰਦੇਸ ਹੋਣ ਵਾਲੇ ਯੂਸਫ ਕਿਨਾਨੀ ਨੂੰ ਮਿਸਰ ਦਾ ਬਾਦਸ਼ਾਹ ਬਣਾ ਦੇਵੇ। ਅੱਲਾਹੁ ਅਕਬਰ। ਇਹ ਮਰਜ਼ੀਆਂ ਕਿਹਦੀਆਂ ਨੇ?
ਇੱਥੇ ਹਰੇ ਪਰੇ ਨੂੰ ਖੁਸ਼ਕੀ ਦੇ ਉਹ ਪੈ ਵੱਜਦੇ ਆਣ ਥਪੇੜੇ ਨੇ, ਇੱਥੇ ਜੰਮਦੇ ਮਰਦੇ ਵੇਖੇ ਨੇ, ਪੈ ਹੋਣ ਜਵਾਨ ਬੁਢੇਰੇ ਨੇ, ਰੁੱਖ ਚੂਲਣ ਵਾਲੇ ਬਾਗਾਂ ਦੇ, ਉਹ ਰੁੱਖ ਚੂਲਣ ਵਾਲੇ ਬਾਗਾਂ ਦੇ ਚੱਕੜਾਂ ਨੇ ਆਣ ਉਖੇੜੇ ਨੇ, ਟੁੱਟ ਜਾਂਦੇ ਨੀ ਪਰ ਪੈਂਚੀਆਂ ਦੇ, ਡੁੱਬ ਜਾਂਦੇ ਤਰਦੇ ਜਿਹੜੇ ਨੇ। ਓਏ ਇੱਥੇ ਨਹੀਂ ਹੋਈ ਉਮੀਦ ਬੁਢਾਪੇ ਦੀ, ਇੱਥੇ ਨਹੀਂ ਹੋਈ ਉਮੀਦ, ਉਹ ਚਾਹੇ ਤੇ ਜਵਾਨਾਂ ਦੇ ਜਨਾਜ਼ੇ ਉਠਾ ਦੇ। ਓਏ ਇੱਥੇ ਨਹੀਂ ਹੋਈ ਉਮੀਦ ਬੁਢਾਪੇ ਦੀ, ਨਾ ਰਹਿਣ ਹੀ ਮਾਣ ਜਵਾਨੀਆਂ ਦਾ, ਉਹ ਨਹੀਂ ਉਹ ਨਿਤ ਨਿਤ ਤ੍ਰਿੰਜਣ ਕੁੜੀਆਂ ਦੇ, ਨਾ ਮੇਲੇ ਖਾਣ ਦਿਹਾਣੀਆਂ ਦਾ। ਅੱਲਾਹੂ ਅਕਬਰ ਕਬੀਰਾ, ਮਰਜ਼ੀ ਮੇਰੇ ਰੱਬ ਦੀ ਏ, ਜਿਹਨੂੰ ਚਾਹੇ ਸਰਵਰੀ ਦੇ, ਸਰਦਾਰੀ ਦੇ, ਜ਼ੈਲਦਾਰੀ ਦੇ, ਛੈਲਦਾਰੀ ਦੇ। ਅੱਲਾ ਨੇ ਚਾਹਿਆ ਮੱਕੇ ਦੇ ਰਈਸ ਵਹਿੰਦੇ ਰਹਿ ਗਏ, ਕੁਰੈਸ਼ ਦੇ ਸਰਦਾਰ ਵਹਿੰਦੇ ਰਹਿ ਗਏ, ਅੱਲਾ ਨੇ ਇੱਕ ਯਤੀਮ ਨੂੰ ਕਾਇਨਾਤ ਦਾ ਸਰਦਾਰ ਬਣਾ ਦਿੱਤਾ ਸੱਲੱਲਾਹੋ ਅਲੈਹ ਵਸੱਲਮ। ਅੱਲਾਹੂ ਅਕਬਰ ਕਬੀਰਾ। ਸਈਦਾ ਆਮਨਾ ਕਹਿੰਦੀਆਂ ਨੇ, ਮੈਨੂੰ ਖਾਬ ਵਿੱਚ ਅੱਲਾ ਨੇ ਕਿਹਾ, ਇਹ ਜਿਹੜਾ ਸੋਹਣਾ ਤੇਰੇ ਜਿਸਮੇ ਅਥਹਰ ਦੇ ਅੰਦਰ ਇਹ ਤਸ਼ਰੀਫ ਲਿਆਇਆ ਏ, ਇਹ ਸ਼ਿਫਟ ਹੋਇਆ ਏ, ਇਹ ਮੇਰਾ ਸਰਦਾਰ ਪੈਗੰਬਰ ਹੋਣਾ ਹੈ। ਸਰਦਾਰੀਆਂ ਇਹਦੇ 'ਤੇ ਜਚਦੀਆਂ ਨੇ, ਇਹ ਮਹਿਮੂਦ ਸਿਫਾਤ ਏ, ਇਹ ਮਹਿਮੂਦ ਸਿਫਾਤ ਏ, ਇਹ ਅਰਫਾ ਉਲ ਦਰਜਾਤ ਏ, ਇਹ ਅਕਮਲ ਉਲ ਹਸਨਾਤ ਏ। ਇਹ ਸੋਹਣਾ ਜਦੋਂ ਪੈਦਾ ਹੋਵੇ ਇਹਦਾ ਨਾਮ ਅਹਿਮਦ ਰੱਖੀ, ਅੱਲਾਹੁ ਅਕਬਰ। ਔਰ ਉਸ ਵਕਤ ਤੂੰ ਇਹ ਜੁਮਲਾ ਜ਼ਰੂਰ ਪੜ੍ਹਨਾ, ਇਹ ਦੁਆ ਜ਼ਰੂਰ ਕਰਨੀ ਹੈ, ਓਈ ਜ਼ਹੂ ਬਿਲ ਵਾਇਦ, ਅੱਲਾਹੁ ਅਕਬਰ, ਓਈ ਜ਼ਹੂ ਬਿਲ ਵਾਇਦ, ਮੈਂ ਉਸ ਇਕੱਲੇ ਰੱਬ ਦੀ ਪਨਾਹ ਵਿੱਚ ਇਹਨੂੰ ਦੇਨੀ ਆ, ਓਈ ਜ਼ਹੂ ਬਿਲ ਵਾਇਦ, ਮਿਨ ਸ਼ਰ ਕੁੱਲੇ ਹਾਸਦ, ਹਰ ਹਸਦ ਕਰਨ ਵਾਲੇ ਦੇ ਹਸਦ ਦੇ ਸ਼ਰ ਤੋਂ ਅੱਲਾ ਦੀ ਪਨਾਹ ਵਿੱਚ ਦੇਨੀ ਆ। ਸਈਦਾ ਆਮਨਾ ਕਹਿੰਦੀਆਂ ਨੇ, ਕੁਝ ਬੁੱਢੀਆਂ ਠੇੜੀਆਂ ਮਾਈਆਂ ਰਲ ਕੇ ਮੇਰੇ ਕੋਲ ਆ ਗਈਆਂ। ਇਹ ਮਾਈਆਂ ਅਕੀਦੇ 'ਚ ਬੜੀਆਂ ਸਖਤ ਹੁੰਦੀਆਂ ਨੇ, ਬਾਬੇ ਅਤੇ ਮਾਈਆਂ, ਆਪਣਾ ਅਕੀਦਾ ਗਲਤ ਵੀ ਹੋਵੇ ਨਾ, ਐਂ ਡਟ ਜਾਣਾ, ਉਹ ਜਾ ਜਾ ਤੂੰ, ਅਸੀਂ ਸਾਡੇ ਐਵੇਂ ਚਿੱਟੇ ਆ ਗਏ ਨੇ, ਤੂੰ ਹੁਣ ਸਾਡੇ 'ਤੇ ਆ ਕੇ ਨਵਾਂ ਰੋਪ ਜਮਾਣ ਲੱਗਾ। ਅੱਲਾਹੁ ਅਕਬਰ। ਮਾਈਆਂ ਆ ਕੇ ਕਹਿੰਦੀਆਂ ਨੇ, ਨੀ ਆਮਨਾ ਨੀ ਛੋਟੀ ਉਮਰੇ, ਕਾਲਿਆਂ ਵਾਲਾਂ ਵਿੱਚ ਅੱਲਾ ਤੇਰੇ 'ਤੇ ਰਹਿਮ ਕੀਤਾ ਏ, ਨੀ ਤੇਰੇ 'ਤੇ ਕਰਮ ਨਵਾਜ਼ੀਆਂ ਹੋ ਗਈਆਂ ਨੇ, ਨੀ ਕੁਝ ਲੋਹਿਆ ਬੰਨ ਲੈ, ਅੱਲਾਹੂ ਅਕਬਰ, ਕੁਝ ਅੱਲਾਹੂ ਅਕਬਰ ਕਬੀਰਾ। ਔਰ ਲੋਹਿਆ ਕੀ ਤਹਫ਼ਜ਼ ਕਰ ਸਕਦਾ, ਜਿਹੜੇ ਲੋਹੇ ਦੀਆਂ ਵਰਦੀਆਂ ਪਾ ਕੇ ਲਗੇ ਫਿਰਦੇ ਨੇ, ਮੌਤ 'ਤੇ ਉਹਨਾਂ 'ਤੇ ਵੀ ਆ ਜਾਂਦੀ ਹੈ। ਅੱਲਾਹੂ ਅਕਬਰ ਕਬੀਰਾ। ਜੇ ਲੋਹੇ ਨਾਲ ਬਚਣਾ ਹੁੰਦਾ ਨਾ, ਮੌਤ ਡਰਦੀ ਹੁੰਦੀ ਅਤੇ ਲੁਹਾਰ ਕੋਈ ਨਾ ਮਰਦਾ। ਇਹਨਾਂ ਦੇ ਘਰ 'ਤੇ ਬੜਾ ਲੋਹਿਆ ਹੈ, ਠੀਕ ਹੈ ਨਾ, ਫਿਰ ਨਵਾਜ਼ ਸ਼ਰੀਫ ਕੇ ਖੱਜਲ ਨਾ ਹੁੰਦੇ, ਤਰੀਖਾਂ ਭੁਗਤਦੇ, ਉਹਨਾਂ ਕੋਲ ਬੜਾ ਲੋਹਿਆ, ਇਤਫਾਕ ਫਾਊਂਡਰੀ ਵਾਲਿਆਂ ਕੋਲ, ਠੀਕ ਹੈ। ਅੱਲਾਹੂ ਅਕਬਰ। ਜਿਹੜਾ ਰੱਬ ਮਾਂ ਦੇ ਪੇਟ ਦੇ ਅੰਦਰ, ਯਾਨੀ ਬਤਨੇ ਮਾਦਰ ਦੇ ਅੰਦਰ ਹਿਫਾਜ਼ਤ ਕਰਨ 'ਤੇ ਕਾਦਰ ਏ, ਉਹ ਜਦੋਂ ਬੱਚਾ ਦੁਨੀਆ 'ਤੇ ਆ ਜਾਂਦਾ ਫਿਰ ਰੱਬ ਕੋਲ ਹਿਫਾਜ਼ਤ ਨਹੀਂ ਹੋ ਸਕਦੀ, ਨਊਜ਼ ਬਿੱਲਾ। ਅੱਲਾਹੂ ਅਕਬਰ। ਮੈਂ ਕਹਿੰਦੀ ਰਹੀ ਕਿ ਨਹੀਂ ਬੇਬੇ ਕੀ ਕਰਨਾ ਲੋਹਿਆ ਬਣ ਕੇ, ਪਰ ਮੇਰੀ ਕਿਸੇ ਨੇ ਸੁਣੀ ਨਹੀਂ, ਧੀਏ ਅਵੈਲ ਉਮਰ ਏ, ਤੈਨੂੰ ਕੀ ਪਤਾ ਹੋਵੇ। ਅੱਲਾਹੂ ਅਕਬਰ। ਧੱਕੇ ਨਾਲ ਮੈਨੂੰ ਲੋਹੇ ਦੀਆਂ ਚੀਜ਼ਾਂ ਬਣ ਕੇ ਹੱਥਾਂ 'ਤੇ ਟੁਰ ਗਈਆਂ, ਪਰ ਮੈਂ ਰਾਤ ਨੂੰ ਸੁੱਤੀਆਂ, ਜਦੋਂ ਉੱਠੀਆਂ ਤੇ ਕੋਈ ਸ਼ੈ ਮੈਨੂੰ ਨਜ਼ਰ ਨਾ ਆਈ, ਰੱਬ ਨੇ ਸਾਰੀਆਂ ਚੀਜ਼ਾਂ ਦੂਰ ਕਰ ਦਿੱਤੀਆਂ ਨੇ। ਕਿਉਂ? ਜਿਹਨੂੰ ਰੱਬ ਦੀਆਂ ਰੱਖਾਂ ਹੋਣ
ਉਹਨੂੰ ਹੋਰ ਕਿਸੇ ਰੱਖ ਦੀ ਜ਼ਰੂਰਤ। ਉਹ ਤੂੰ ਗੁਲਾਬੇ ਪਾਨਾ ਏ, ਦਾਤੇ ਦੇ ਗਜਰੇ ਪਾਨਾ ਏ, ਬਜ਼ੁਰਗਾਂ ਦੇ ਨਾਮ ਦੇ ਧਾਗੇ ਬੰਨਾ ਏ, ਇਮਾਮ ਜ਼ਾਮਨ ਦੇ ਨਾਂ ਦਾ ਧਾਗਾ ਬੰਨ ਕੇ ਗੋਲੀਆਂ ਖਾਨਾ ਏ। ਲੱਗੀ ਕਿ ਨਹੀਂ? ਇਮਾਮ ਜ਼ਾਮਨ ਦੇ ਨਾਮ ਦਾ ਧਾਗਾ ਬੰਨ ਕੇ ਵਿਚਾਰੀ ਆਈ, ਅੱਲਾਹ ਅਕਬਰ, ਫਿਰ ਵੀ ਗੋਲੀਆਂ ਦਾ ਨਿਸ਼ਾਨਾ ਬਣ ਗਈ। ਇਮਾਮ ਜ਼ਾਮਨ ਨੇ ਤੇ ਕੋਈ ਜ਼ਮਾਨਤ ਨਾ ਦਿੱਤੀ, ਮੌਤ ਦਾ ਫੈਸਲਾ ਤੇ ਅਟਲ ਏ, ਤੈਨੂੰ ਕੌਣ ਬਚਾਉਣ ਵਾਲਾ ਹੈ ਜੇ ਅੱਲਾ ਨਾ ਬਚਾਏ ਤੇ। ਇਸ ਵਾਸਤੇ ਅੱਲਾਹ ਅਕਬਰ, ਕੋਈ ਕਹਿੰਦਾ ਛੁਰੀ ਰੱਖੋ ਬੱਚੇ ਦੇ ਸਿਰਾਣੇ, ਛੁਰੀ ਕੋਲੋਂ ਅਜ਼ਰਾਈਲ ਡਰਦਾ, ਉਹ ਤੇ ਤੋਪਾਂ ਕੋਲੋਂ ਨਹੀਂ ਡਰਦਾ। ਕੀ ਆਂਦੇ? ਉਹ ਮਿਜ਼ਾਇਲਾਂ ਕੋਲੋਂ ਨਹੀਂ ਡਰਦਾ, ਉਹ ਬੜੇ ਬੜੇ ਜਦੀਦ ਅਸਲੇ ਕੋਲੋਂ ਨਹੀਂ ਡਰਦਾ, ਉਹ ਕਿਹਦੇ ਕੋਲ ਡਰਦਾ? ਸਿਰਫ ਅੱਲਾਹ ਕੋਲੋਂ। ਉਹ ਛੁਰੀਆਂ ਨਾਲ ਜੇ ਮੌਤ ਤੋਂ ਬਚਣ ਹੁੰਦਾ, ਕਸਾਈ ਮਰਦਾ ਵਿੱਚ ਸੰਸਾਰ ਕੋਈ ਨਾ। ਜੇਕਰ ਜੰਦਰਾ ਮੌਤੋਂ ਬਚਾ ਲੈਂਦਾ, ਦੁਨੀਆ ਵਿੱਚ ਫਿਰ ਮਰਦਾ ਲੁਹਾਰ ਕੋਈ ਨਾ। ਜੇਕਰ ਫੱਤੋ ਬਰਵਾਲੀ ਮੁੰਡੇ ਮਾਰ ਲੈਂਦੀ, ਉਹ ਵਿਚਾਰੀ ਬਦਨਾਮ ਹੈ ਪੂਰੇ ਮਹੱਲੇ 'ਚ, ਫੱਤੋ ਬਰਵਾਲੀ, ਜਿਹੜੇ ਘਰ ਮੁੰਡਾ ਹੋਇਆ, ਲੈ ਜੀ ਧਿਆਨ ਰੱਖਿਆ ਜੇ ਫੱਤੋ ਨਾ ਆ ਜਾਏ। ਸਾਡੇ ਫਤੋ ਮੰਡ ਵੀ ਮੇਰੇ ਖਿਆਲ ਕੋਈ ਫਤੋ ਹੀ ਹੋਈ ਹੈ ਉਤਰੀ। ਅੱਲਾਹੁ ਅਕਬਰ। ਜੇਕਰ ਫਤੋ ਬਰਵਾਲੀ ਮੁੰਡੇ ਮਾਰ ਲੈਂਦੀ, ਅਕਲ ਵਾਲੀ ਫਿਰ ਸਾਡੀ ਸਰਕਾਰ ਕੋਈ ਨਾ। ਉਹਨੂੰ ਇਕੱਲੇ ਖਾਂ ਮੋਦੀ ਦੇ ਮੁਲਕ ਅੰਦਰ ਰਹਿਣ ਦੇਵੇ, ਉੱਥੇ ਕਿਰਾੜ ਕੋਈ ਨਾ। ਅੱਲਾਹੁ ਅਕਬਰ ਕਬੀਰਾ। ਓਏ ਰਾਖੀਆਂ ਕਰਨ ਵਾਲਾ ਕੌਣ ਏ? ਮੇਰੇ ਆ ਢੋਲ ਸਿਪਾਹੀਆ ਹੈ। ਇਹ ਨੂਰ ਜਾਂ ਵੀ ਕਹਿੰਦੀ ਮੇਰੇ ਆ ਢੋਲ ਸਿਪਾਹੀਆ, ਤੈਨੂੰ ਰੱਬ ਦੀਆਂ ਰੱਖ। ਉਹ ਤੂੰ ਕਿੰਨਾ ਦੀਆਂ ਰੱਖਾਂ ਤਲਾਸ਼ ਕਰ ਰਿਹਾ, ਕਿੰਨਾ ਕੋਲੋਂ ਸਕਿਉਰਟੀ ਮੰਗ ਰਿਹਾ ਜਿਹੜੇ ਆਪ ਮਹਿਫੂਜ਼ ਨਹੀਂ? ਅੱਲਾਹੁ ਅਕਬਰ ਕਬੀਰਾ। ਸਈਦਾ ਆਮਨਾ ਕਹਿੰਦੀਆਂ ਨੇ ਜਦੋਂ ਸੋਹਣਾ ਪੈਦਾ ਹੋਇਆ, ਅਬੂ ਅਲ ਆਸ ਉਸਮਾਨ ਦੇ ਵਾਲਿਦ ਨੇ, ਉਸਮਾਨ ਬਿਨ ਅਬੀ ਅਲ ਆਸ ਦੀ ਮਾਂ ਕਹਿੰਦੀ ਏ, ਮੈਂ ਵੀ ਉਦੋਂ ਉੱਥੇ ਮੌਜੂਦ ਸਾਂ ਜਦੋਂ ਸੋਹਣਾ ਪੈਦਾ ਹੋਇਆ ਹੈ। ਮੈਂ ਮੰਜ਼ਰ ਕੀ ਵੇਖਿਆ ਹੈ, ਸਾਰੀ ਕੋਠੜੀ ਨੂਰੋ ਨੂਰ ਹੋ ਗਈ, ਇਹ ਸੋਹਣਾ ਆ ਗਿਆ। ਔਰ ਮੈਂ ਕੀ ਲਿਖਿਆ, ਕੌਣ ਆਇਆ ਜਿਸ ਹੱਕ ਕਾ ਬੋਲ ਬਾਲਾ ਹੋ ਗਿਆ, ਕੌਣ ਆਇਆ ਜਿਸ ਹੱਕ ਕਾ ਬੋਲ ਬਾਲਾ ਹੋ ਗਿਆ, ਜ਼ੁਲਮ ਤੇ ਰੁਖਸਤ ਹੋਈ ਹਰ ਸੂ ਉਜਾਲਾ ਹੋ ਗਿਆ, ਜ਼ੁਲਮ ਤੇ ਰੁਖਸਤ ਹੋਈ ਹਰ ਸੂ ਉਜਾਲਾ ਹੋ ਗਿਆ, ਗੁਲਸ਼ਨ ਇਸਲਾਮ ਕੀ ਫਿਰ ਆਪ ਯਾਰੀ ਕੇ ਲੀਏ ਆਮਦੇ ਸਾਕੀ ਹੋਈ, ਫਜ਼ਲੇ ਤਾਲਾ ਹੋ ਗਿਆ, ਕੌਣ ਆਇਆ ਜਿਸ ਹੱਕ ਕਾ ਬੋਲ ਬਾਲਾ ਹੋ ਗਿਆ। ਕਹੋ ਸੱਲੱਲਾ, ਜ਼ਰਾ ਮੁਹੱਬਤ ਨਾਲ, ਨਹੀਂ ਅਜੇ ਨਹੀਂ, ਜ਼ਰਾ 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 ਮੁਹੱਬਤ ਨਾਲ। ਅੱਲਾ ਉਨਕੇ ਦਮ ਸੇ ਬਜ਼ਬੇ ਹਸਤੀ ਹੋ ਗਈ ਫਿਰ ਸ਼ਾਦਮਾਂ, ਉਨਕੇ ਦਮ ਸੇ ਬਜ਼ਮੇ ਹਸਤੀ ਹੋ ਗਈ ਫਿਰ ਸ਼ਾਦਮਾਂ, ਗਮ ਕੇ ਬਾਦਲ ਛੱਟ ਗਏ ਮੌਸਮ ਨਿਰਾਲਾ ਹੋ ਗਿਆ,
गम के बादल छट गए, मौसम निराला हो गया। कौन आया जिससे हक का बोल बाला हो गया। कहो सल्लल्लाहु। और इमाम बैकी ने लिखे बैकी शरीफ दे अंदर सोना पैदा होया ते मखतून पैदा होया, यानी आप दा खतना होया सी। लेकिन इमाम इब्ने कय्यम जौज़ी रहमतुल्लाह अलैह ने अपनी मुस्तनद ते मोतबर किताब ज़ादुल मआद दी जिल्द नंबर एक सफा नंबर 18 ते लिखिया है कि ए बैकी दी हदीस सही नहीं, एदे बारे कोई मुस्तरद सही रिवायत नहीं। और आप सल्लम दी पदाइश होई, इत्थे कई माइयां बैठियां ने, अल्लाह अकबर, पैदाइश ते विलादत कराण वाली बतौरे दाया जिहड़ी माई खुश नसीब है, ये हज़रत अब्दुर्रहमान बिन औफ जिहड़े अशरा मुबशरा विचों ने, उन्हां दी मां है। अल्लाह अकबर। मेरे आका दियाँ एक माँ नहीं, कई मावां ने जिन्ना गोदी खिडाया है, कईयां ने दुध पिलाया है, कईयां ने सोने दे बुसे लै, कईयां ने सोने नू सीने नाल लाया है, अपने कलेजे ठंडा पाइया ने। अल्लाह अकबर कबीरा। अब्दुर्रहमान इब्ने औफ रजी अल्लाह ताला अनहो दी वालदा मुकरमा ए कौन है? अल्लाह अकबर। ए शिफा औफ है, फरमा दिया ने मैं ये सारा फरीजा सर अंजाम दिता पदेश दा। आप सल्लम ने पहले अपनी मां का दुध पीता है। सईदा आमना, आमना का माना क्या है? अमन वाली, जेड़ा सोना आमना दी अमन वाली कोख विचो जम्मिया है, हलीमा दा हिलम वाला शीर पीता है। ओ अमन दा अलम बरदार, ओ हलीम ते हिलम दा सरदार सल्लल्लाहो अलैहि वसल्लम। अल्लाह अकबर। ए माई सवैबा जड़ी अबू लाव दी लौंडी है, ओ कहदियां ने आप सल्लल्लाहु अलैहि वसल्लम अजे पैदा नहीं होए, एक महीना पहले मेरे आका मिस्टर अबू लाब ने मैनू आर्डर किया, निसवैबा जा नहीं मेरी भाभी आमना दे कोल ही रव्या कर। अज कल उम्मीद नाले 100 कम हुंदे ने घर विच करन वाले, तू इधर ना रहा कर उधर रहा कर, किसे वेले अल्लाह बुरे बंदे कोलों चंगा कम ही लै लैंदा है। अल्लाह अकबर। ये रब दियां मर्जियां ने ना। सवैबा कहदियां ने मैं अपने आका अबू लाब बिन अब्दुल मुत्तलिब कायनात दा सब तो बड़ा शकी ते बदबख्त, मुकज्जब रसूल, शातम रसूल, मेरे नबी सोने दा दिल दुखाण वाला, तकजीबा करन वाला, अज अपनी लौंडी नू कहिंदा सवैबा ओ दरी रिया कर, आमना नू दिन रात तेरी खिदमत दी जरूरत है। सवैबा कहदियां ने मैं भी सोने नूं दुध पिलाया है, इसे सवैबा दा दुध मेरे नबी दे मुहतरम चचा सैयद उस शहदा हमजा बिन अब्दुल मुत्तलिब रजी अल्लाह ताला अनहो ने भी पीता है। इस वास्ते हमजा भी मेरे नबी दे दुध भाई ने। दुध भाई नूं रजाई भाई कहा जाता है। आ रजाई उत्ते लैण वाली नहीं, ये रजाअत यानी दूध पिलाना, रजाई ऐन नाले हमजा नाल नहीं, रजात दे अंदर दूध शरीक भाई नू दूध भाई रजाई भाई किया जाता है। अल्लाह अकबर कबीरा। और सवैबा कहदियां ने मेरे अपने कुछड़ भी मेरा बेटा है, इहदा नाम मसरू है। वाह मसरू तेरी किड्डी किस्मत चंगी, एक पासे तू सवैबा दा दुध पी रहा है, एक पासे मेरा नन्ना मुहम्मद मेरा पीरो मुर्शद दुध पी रहा है। अल्लाह अकबर। ए मसरू भी मेरे नबी सोने दा रजाई ते दुध पाई है।
آپ دے کئی دودھ پائی نے، آپ دے تایا حارث بن عبد المطلب دا بیٹا ابو سفیان جدر جدی کنیت نام تے او دا مغیرہ اے، اے ابو سفیان حاشمی اے، اینے وی میرے نبی سونے دے نال رضاعت دا تعلق جوڑے آئے، اینے وی سویبہ دا دودھ پیتا اے، حلیمہ دا شیر پیتا اے، ابو سلمہ رضی اللہ تعالیٰ عنہ بھی میرے نبی دے رضائی پائی نے، اللہ اکبر، شیمہ بنت حلیمہ بھی میرے نبی دی دودھ پینے، عبداللہ شیمہ دا ویرے، اے حلیمہ دا لخت جگرے، اے بھی میرے نبی سونے دا دودھ پائیے، رضائی پائیے، انیسہ بنت حلیمہ اے وی میرے نبی سونے دی دودھ پینے، اے سارے رضاعت دے اندر میرے نبی دے پینا پرانے، اللہ سارے تے کروڑا رحمتہ نازل فرمائے، اللہ اکبر، خوشی تے بڑی اے سونے دے پیدا ہون دی، خوشی بڑی اے ساڈے ملک پاکستان دے اینا مومنا نو بڑی خوشی ہے، اے جلوس آ رہا ہے، میں کہا جی کد آ رہا ہے، ویندے نہیں آ گنبد خضرا دا ماڈل ہے، اللہ اکبر، او جی کد آ جلوس ہے، جی میلاد مصطفیٰ دا جلوس ہے، میلاد دا معنی کی ہے، پیدائش، میلاد دا معنی، میلاد دا معنی پیدائش، اور میں کیا ہے جلوس تے میلاد مصطفیٰ دا ہے تے ماڈل حضور دی وفات دا رکھیا ہے، اے روزے دا جڑا گنبد اے قبر مبارک دے اُتے نا، بولو نا، اے قبر مبارک تے وی نا، تے قبر دا منظر اگر پیش کریے تے او دا مانا میلاد اے، اے تے وفات النبی ہویا نا، اللہ اکبر، اس دا مطلب اے وے کہ تساں میرے مصطفیٰ دی میلاد دی بجائے وفات دا ماڈل پیش کر کے خوشیاں منائیاں، حضور فوت ہو گئے، فاطمہ رو رہی ہے، حسنین آنسو بہا رہے نے، مہاجرین و انصار رو رہے نے، سارا مدینہ سوگ وارے، او انسان تے انسان رہ گئے، اہل ایمان تے اہل ایمان رہ گئے، میرے نبی دی ڈاچی بے قرار گلیاں جو پھر رہی ہے، اللہ اکبر، تو قادیاں خوشیاں منانا ہے، میرے آقا دا گنبد قبر دا تصور پیش کرتا ہے، وفات دا منظر پیش کرتا ہے، میلاد پھر کدا ہویا، اللہ اکبر، جی پیدا نہیں ہوئے تشریف لے آئے نے، فوت نہیں ہوئے حق ہو گئے، عجیب مانے چڑھا دیتے نے، کان پاویں سیدھا پھڑو پاویں گل اوتھی آنی ہے، اے منجی دے اتے سون لگیا لتاں پاویں سراندی آن تے پاویں پواندی آن لک وشکار ہی آنا ہے، گل اوتھے ہی آنی ہے، رحلت فرما گئے، تشریف لے گئے، انتقال کر گئے، شفٹ ہو گئے، حق ہو گئے، ٹھیک ہے، او جی نظرہ تو اولے ہو گئے، ہو گئے نا، جی عمر کنی ہے جی 63 سال کیوں ہے، جی آپ فوت نہیں ہوئے، عمر 63 سال کیوں ہے، پھر کچھ زندگی مکی کیوں ہے، کچھ مدنی کیوں ہے، پھر غارے سور دیاں 3 راتاں دی گنتی کیوں ہے، پھر معراج کتھے گیا، آدھے نا تشریف لے گئے، یہ مطلب ہے پھر اس رات مکے وچ کتھے گئے، یروشلم جی بیت المقدس، وہ تے سارے نبیاں نماز پڑھائیے، اے دا مطلب وہ تو نہ مکے نے نہ مدینے نے، کتھے گئے نے، اے دا مطلب میرا نبی چلا جائے تے پھر جتھو چلا جائے اوتھے نہیں گنیا جاندا، کنے سال مکے چ گزارے، 53 سال، 40 سال قبل از بعثت، اور نبوت ملن تو بعد 13 سال، کیوں گردے ہو 13 سال، پھر آپ مدینہ تشریف لے گئے، او جی میں اپنے نبی سونے نو ہر جگہ تے ہر ویلے مننا، پھر ہجرت گئی، پھر معراج گیا، پھر مکی مدنی صورتاں دی تقسیم گئی، اللہ اکبر،
ਤੇ ਫਿਰ ਆਪ ਜਦੋਂ ਜੰਗੀ ਮੁਹਿੰਮ ਤੇ ਜਾਂਦੇ ਨੇ ਪਿੱਛੇ ਇਮਾਮ ਕਿਉਂ ਬਣਾ ਕੇ ਜਾਂਦੇ ਨੇ ਜੀ? ਅੱਲਾ, ਸੜਕ ਤੇ ਰੌਲਾ ਪਿਆ ਸੀ 12 ਨੂੰ, ਸੋਹਣਾ ਤਸ਼ਰੀਫ ਲਿਆ ਰਿਹਾ ਹੈ, ਹਾਂਜੀ ਸੋਹਣਾ, ਅੱਲਾਹੁ ਅਕਬਰ। ਉਹ ਇੱਕ ਬੰਦਾ ਉਹ ਆਉਂਦਾ, ਜੀ ਇਹ ਕਿਹੜੇ ਵੇਲੇ ਤਸ਼ਰੀਫ ਲਿਆ ਰਹੇ ਨੇ, ਜ਼ਰਾ ਮੈਨੂੰ ਦੱਸਿਆ ਜੇ, ਮੈਂ ਵੀ ਸੋਹਣੇ ਦੀ ਜ਼ਿਆਰਤ ਕਰਨੀ ਚਾਹੁੰਦਾ। ਕਿੰਨੀ ਕੁ ਦੇਰ ਤੱਕ ਤਸ਼ਰੀਫ ਆਵਰੀ ਹੋ ਰਹੀ ਹੈ, ਅੱਲਾਹੁ ਅਕਬਰ। ਨਾ ਤਾਂ ਪੜ੍ਹੋ, ਸੋਹਣੇ ਦੀ ਤਾਰੀਫ ਓ ਤੋਸੀਫ ਕਰੋ, ਮੁਹੱਬਤ ਦਾ ਹੱਕ ਅਦਾ ਕਰੋ। ਆਪ ਨਾਲੋਂ ਵੱਧ ਕੇ ਇਸ਼ਕ ਔਰ ਮੁਹੱਬਤ ਕਰਨ ਦੇ ਕਾਬਿਲ ਹੈ ਹੀ ਕੋਈ ਨਹੀਂ। ਇਹ ਨਹੀਂ ਸੋਹਣਾ ਆਇਆ ਤੇ ਸੱਜ ਗਏ ਨੇ ਗਲੀਆਂ ਬਾਜ਼ਾਰ, ਸੋਹਣਾ ਆਇਆ ਸਜਾਣਾ ਤੇ ਕਿਰਦਾਰ ਸਜਾਓ, ਅਕੀਦਾ ਸਜਾਓ, ਖਿਆਲਾਤ, ਜਜ਼ਬਾਤ, ਤਸੱਵਰਾਤ, ਆਪਣੇ ਦਿਨ ਤੇ ਰਾਤ ਸੋਹਣੇ ਦੀ ਸੀਰਤ ਉਹ ਕਿਰਦਾਰ ਨਾਲ ਸਜਾਓ, ਅੱਲਾਹੁ ਅਕਬਰ। ਬਾਜ਼ਾਰ ਬਦਤਰੀਨ ਜਗ੍ਹਾ ਹੈ, ਬਿਹਤਰੀਨ ਕਿਹੜੀ ਜਗ੍ਹਾ ਹੈ? ਲੋਕਾਂ ਨੂੰ ਮਸਜਿਦ ਹੀ ਬੁਲਾਓ, ਸੋਹਣੇ ਦੀ ਸੀਰਤ ਦੇ ਦਰਖਸ਼ਿੰਦਾ ਬਾਪ ਪੜ੍ਹ ਪੜ੍ਹ ਕੇ ਸੁਣਾਓ ਕਿ ਆਮਨਾ ਦੇ ਲਾਲ ਨੇ ਇਸ ਤਰੀਕੇ ਨਾਲ ਜ਼ਿੰਦਗੀ ਗੁਜ਼ਾਰੀ, ਠੀਕ ਹੈ? ਲੇਕਿਨ ਦੋਸਤੋ, ਮੇਰੇ ਆਕਾ ਤਸ਼ਰੀਫ ਲਿਆਏ, ਵਿਲਾਦਤ ਮੁਬਾਰਕਾ ਹੋਈ, ਕੁਛ ਦੁਨੀਆ ਦੇ ਅੰਦਰ ਇਨਕਲਾਬਾਤ ਆਏ। ਇਰਾਕ ਦਾ ਦਰਿਆਏ ਸਾਵਾ ਖੁਸ਼ਕ ਹੋ ਗਿਆ ਔਰ ਦੁਨੀਆ ਦਾ ਸਭ ਤੋਂ ਬੜਾ ਸ਼ਹਿਨਸ਼ਾਹ ਕਿਸਰਾ, ਫਾਰਸ ਦਾ ਬਾਦਸ਼ਾਹ ਸ਼ਹਿਨਸ਼ਾਹ, ਉਸਦੇ ਮਹਿਲ ਦੇ 14 ਕਿੰਗਰੇ ਗਿਰ ਗਏ। ਇਹ ਇਸ਼ਾਰਾ ਏ 14 ਕਿੰਗਰੇ ਉਹਦੇ ਮਹਿਲ ਦੇ ਗਿਰਨ ਦਾ, ਕਿ ਹੁਣ ਇਹ ਸ਼ਹਿਨਸ਼ਾਹਤ ਸਿਰਫ 14 ਬੰਦਿਆਂ ਤੱਕ ਚੱਲੇਗੀ, 14 ਬਾਦਸ਼ਾਹ ਹੋਰ ਆਉਣਗੇ, ਫਿਰ ਆਮਨਾ ਦੇ ਲਾਲ ਦੀ ਹਕੂਮਤ ਦਾ ਝੰਡਾ ਲਹਿਰਾ ਜਾਏਗਾ। 1000 ਸਾਲ ਤੋਂ ਮਜੂਸੀਆਂ ਦਾ ਆਤਿਸ਼ ਕਦਾ, ਜਿਹਦੀ ਕਦੇ ਅੱਗ ਨਹੀਂ ਸੀ ਬੁੱਝੀ, ਸੁਬਹ ਸ਼ਾਮ ਉਹਨੂੰ ਸਜਦੇ ਕਰਦੇ ਸਨ ਜਾ ਕੇ, ਇਹ ਮਜੂਸੀ ਅੱਗ ਦੇ ਪੁਜਾਰੀ, ਯਕਦਮ ਠੰਡਾ ਹੋ ਗਿਆ, ਉਹਦੀ ਅੱਗ ਬੁੱਝ ਗਈ ਔਰ ਇਹਦੀ ਨਹੀਂ ਅੱਗ ਬੁੱਝੀ, ਅੱਲਾ ਜਹੀਮੇ ਸ਼ਰ ਦੀ ਅੱਗ ਬੁੱਝ ਗਈ ਹੈ, ਇਹ ਸ਼ੈਤਾਨੀ ਹੱਥਕੰਡਿਆਂ ਦੀ ਅੱਗ ਠੰਡੀ ਹੋ ਗਈ ਹੈ, ਕਿਉਂਕਿ ਸੋਹਣਾ ਆ ਗਿਆ ਹੈ ਨਾ। ਹਲਫ ਅੱਲਾ ਨੇ ਭੇਜਿਆ ਪੀਰ ਸੋਹਣਾ, ਹਲਫ ਅੱਲਾ ਨੇ ਭੇਜਿਆ ਪੀਰ ਸੋਹਣਾ, ਓਏ ਘਟਾਂ ਰਹਿਮਤਾਂ ਵਾਲੀਆਂ ਆਇਆਂ ਨੀ, ਬੂੰਦਾਂ ਬਰਸੀਆਂ ਜ਼ਮੀਨ ਭਾਗ ਲੱਗ ਗਏ, ਓ ਦਿਨੀ ਬੂਟੀਆਂ ਰੱਬ ਉਗਾਇਆਂ ਨੀ, ਓ ਜਦੋਂ ਜੱਗ ਦੇ ਵਿੱਚ ਸਰਦਾਰ ਆਇਆ, ਅੱਗੋਂ ਕੁਫਰ ਨੇ ਭਾਜੜਾਂ ਚਾ ਨੀ, ਜਦੋਂ ਕੁਫਰ ਅੱਲਾ ਜਦੋਂ ਜੱਗ ਦੇ ਵਿੱਚ ਸਰਦਾਰ ਆਇਆ, ਅੱਗੋਂ ਕੁਫਰ ਨੇ ਭਾਜਣਾ ਚਾਇਆ ਨੀ, ਫੁੱਲ ਜ਼ਰਦ ਸੂਏ ਸਾਵੇ ਆਉਣ ਲੱਗੇ, ਫੁੱਲ ਜ਼ਰਦ ਸੂਏ ਸਾਵੇ ਆਉਣ ਲੱਗੇ, ਉਹ ਲਗਰਾਂ ਨਿਕਲੀਆਂ ਦੂਣ ਸਮਾਈਆਂ ਨੀ, ਅੱਲਾਹੁ ਅਕਬਰ। ਫੁੱਲ ਜ਼ਰਦ ਸੂਏ ਸਾਵੇ ਆਉਣ ਲੱਗੇ, ਉਹ ਲਗਰਾਂ ਨਿਕਲੀਆਂ ਦੂਣ ਸਮਾਈਆਂ ਨੀ, ਦੇ ਕੇ ਬਾਂਗ ਤੌਹੀਦ ਦੀ ਨਬੀ ਸੋਹਣੇ, ਉਹ ਦੇ ਕੇ ਬਾਂਗ ਤੌਹੀਦ ਦੀ ਨਬੀ ਸੋਹਣੇ, ਖਲਕਾਂ ਸੁੱਤੀਆਂ ਸਭ ਜਗਾਈਆਂ ਨੀ, ਹੋਕਾ ਸੁਣਦਿਆਂ ਈ ਮਖਲੂਕਾਤ ਦੌੜੀ, ਹੋਕਾ ਸੁਣਦਿਆਂ ਈ ਮਖਲੂਕਾਤ ਦੌੜੀ, ਨੇੜੇ ਟੁੱਕੀਆਂ ਆਣ ਲੋਕਾਂ ਨੀ, ਮੇਵੇ ਪੱਕ ਕੇ ਜਦੋਂ ਤਿਆਰ ਹੋ ਗਏ, ਉਹ ਮੇਵੇ ਪੱਕ ਕੇ ਜਦੋਂ ਤਿਆਰ ਹੋ ਗਏ, ਸੋਹਣੇ ਖਲਕ
ਸਮਰਤਾਂ ਸਦ ਬਿਠਾਈਆਂ ਨੀ ਓਏ ਖਾਦੇ ਸਮਰ ਤੌਹੀਦ ਦੇ ਆਸ਼ਕਾਂ ਨੇ ਖਾਦੇ ਸਬਰ ਤੌਹੀਦ ਦੇ ਆਸ਼ਕਾਂ ਨੇ ਉਹ ਸੁਨਤ ਵਾਲੀਆਂ ਲਜ਼ਤਾਂ ਪਾਈਆਂ ਨੀ ਅੱਲਾਹੁਮਾ ਸੱਲੇ ਅਲਾ ਮੁਹੰਮਦਿਨ ਵ ਅਲਾ ਆਲ ਮੁਹੰਮਦਿਨ ਵ ਬਾਰਿਕ ਵਸੱਲਮ ਕਸੀਰਨ ਕਸੀਰਾ ਵ ਆਖਿਰ ਦਾਵਾਨਾ ਅਨਿਲਹਮਦੁਲਿਲਾਹ ਰੱਬਿਲ ਆਲਮੀਨ ਅਜੇ ਮੈਂ ਮੁੜ ਬਣਿਆ ਇਨਸ਼ਾ ਅੱਲਾ ਇਹ ਪਿਆਰਾ ਵਜ਼ੂ ਚੱਲਦਾ ਰਹੇਗਾ।